वाहिगुरु जी का, वाहिगुरु जी का खालसा, वाहिगुरु जी की फतेह। हाँ जी भैन जी, बहुत बहुत शुक्रिया तुसी मैनु प्रोग्राम दे विच टाइम दिता है। डॉक्टर दमनजीत कौर ने बहुत अच्छी तरह के नाल डिटेल दे विच सारा कुछ सानू दस्या है कि ब्लड प्रेशर और डायबिटीज़ की जो डिजीज़ है वो अजकल के जमाने के वध रही है, बिकॉज ऑफ साडा जो लाइफ स्टाइल तो डाइट का जोड़ा मेन कल्प्रिट साड़ी डाइट और लाइफ स्टाइल है। ये जो दोनों बीमारियां है ने क्रॉनिक डिजीज़ ने, कुछ होंदिया ने एक्यूट डिजीज़ जो थोड़ी देर लिए आदि ने तो ख़त्म हो जाए। यह है ने जड़िया बीमारियां ये क्रॉनिक हैं, ये लंबे समय तक रहा ने, यह भी कह सकते हैं कि साडा पूरी जिंदगी पर साथ देंदिया ने, तो इन्हों असी ठीक नहीं कर सकते, इन्हों ठीक करना पॉसिबल नहीं होंगे, इन्हों काबू में रखना पैंता। कई चीज़ा कई बीमारियां होंगे ने जिमें बैक्टीरियल डिजीज़ है, इनफेक्शियस डिजीज़ ने, कोर्स होंगे किया तो ठीक हो गया। ये बीमारी ऐसी है जिड़ी कि बॉडी की फिजियोलॉजी के नाल रिलेटिड है, साडे शरीर का एक हिस्सा बन चुकी होंगी है, तो असी इसनों कंट्रोल विच रखना है। जदों असी अपनी प्रिकॉशनस या अपना कंट्रोल खत्म कर देंगे तो दोबारा तो फिर एक बार जो कंट्रोल हो चुकी होंगी है, नॉर्मल लैवल आ चुके होंगे ने, जे असी अवेसले हो जाइए तो दोबारा तो फिर उ सिचुएशन से असी पहुँच जाते हैं जितों असी शुरू किया होंगे। इस करके इन्हों असी बीमारियां जे कंट्रोल विच रखना है, जे असी ठीक रहना है, तो सानू अपना जिंदगी दा लाइफ स्टाइल जो है पक्के तौर उत्ते चेंज करना पड़ेगा। बहुत सारिया गल्लां ते भैन जी ने दस ही दित्तियां ने कि केड़ियां केड़ियां चीज़ां जिहड़ियां हैगियां ने सानू ध्यान विच रखन लई जरूरी ने। मैं सिर्फ इक्को गल इत्थे ऐड करनी चाहवांगी कि जिवें कि असी सारे जानते हाँ कि सिख धर्म जो है ये सानू एक सुचजी जीवन जाच दसदा है, सिर्फ साड़ी आत्मक तरक्की नहीं करता, ये साड़े तन ते मन का भी ध्यान रखता है। मन नूं भी शांत रखना जरूरी है जो सानू गुरबाणी विचों सिक्ख्या मिलती है, तो शरीर नूं भी ठीक रखना जरूरी है। नानक सो प्रभ सिमरिय तिस देही को पाल, ये देही दे नाल ही असी नाम जप सकते हैं, इस करके शरीर नूं सानू तंदुरुस्त रखना बहुत जरूरी है, जिदे वास्ते सानू गुरबाणी अते रहत मर्यादा विच बहुत सारिया इंस्ट्रक्शनस दित्तियां गईयां ने गुरबाणी दे। जे असी असूलां उत्ते चलीए तो सानू शुगर या ब्लड प्रैशर की बीमारी कदे हो नहीं सकती, ये हमेशा ही कंट्रोल च रहेगी। जे साडी ससैप्टीबिलिटी भी है, जे असी अपना गुरबाणी दे असूलां दे मुताबक अपनी जिंदगी जी रहे हाँ, तो सानू शुगर की बीमारी की चिंता करन की लोड़ नहीं पेगी, क्योंकि गुरबाणी सानू ये कहंदी है बाबा होर खाना खुशी खुआर, जित खाद है तन पीड़ी है मन में चलें विकार। असी कोई ओह जी चीज़ खानी नहीं जिहड़ी साडे शरीर नूं दुखी करे या बीमार करे, मन विच विकार पैदा करे या गुस्सा पैदा करे, तो जे असी इहो जिहा कुछ खावांगे ही नहीं तो फिर सानू ना शुगर होएगी तो ना ब्लड प्रैशर होएगी। जे साडी ससैप्टीबिलिटी है, साडी फैमिली हिस्ट्री भी है, तां वी असी इहदे तों बचे रह सकते हाँ। सिर्फ उन्हां केसिस विच जिहड़े जेनेटिक कॉजेज हुंदे ने, जिहड़ा जन्म तों ही जिवें इंसुलिन नहीं बनदी उसका तो कुछ नहीं किया जा सकता, जिहड़ियां एज रिलेटिड चेंजिज़ दे नाल डायबिटीज़ या ब्लड प्रैशर आंदा है उसनों असी गुरबाणी दे असूलों के मुताबिक जिंदगी बिताउण दे नाल बाखूबी कंट्रोल दे विच रख सकते हाँ। मोटापे तो बचना सानू गुरबाणी विच दस्या गया, दोनों बीमारियां जो ने ये मोटापे नाल इन्हां दा सीधा संबंध है, क्योंकि मोटापा हुंदा ही उदों है जदों साडी डाइट बैलेंसड नहीं हुंदी, ते साड़ी जो जिंदगी दा जीवन शैली है वो आलसी हुंदा। जदों असी आलसी हुंदे आ, जदों असी अमृत वेले नहीं उठते, जदों असी टाइम तो बिना खांदे पींदे आ, ना असी एक्सरसाइज करदे आ, ना असी सैर करदे आ, तां फिर साडा जो जीवन है सुस्ती सिडेंटरी तो उंझी हैगा है। तो जे असी वैसे भी अमृत वेले नहीं उठांगे तो काम करदा नहीं करांगे तो सानू ये बीमारियां लगन दे चांसिस जो है बहुत ज़्यादा वध जांदे हन। गुरबाणी विच तां जगह जगह ते सानू दस्या गया है थोड़ा समय थोड़ा ही खावे, पर गुरदास जी ने भी कहा हाँ तो इस कोल घुमाया थोड़ा समय तो थोड़ा ही खावे, नींद बहुती भी नहीं लैनी तो नींद घट भी नहीं लैनी, जिन्नी लोड़ है उन्नी लैनी है, आलस नहीं करना। तो जिवें सानू गुरु साहिब ने कहा है कि हर सिख नू शस्त्रधारी होने दे नाल मार्शल कॉम है साड़ी, सानू गतका सीखना चाहिए,
ਫੀਮੇਲਸ ਮੇਲਸ ਬੱਚੇ ਸਭ ਨੂੰ ਗੱਤਕੇ ਦੀ ਟ੍ਰੇਨਿੰਗ ਜੇ ਲੈਂਦੇ ਹੋਵਾਂਗੇ ਤਾਂ ਸਾਡਾ ਸਰੀਰ ਆਪਣੇ ਆਪ ਹੀ ਐਕਟਿਵ ਰਹੇਗਾ ਅਤੇ ਇਹਨਾਂ ਬਿਮਾਰੀਆਂ ਤੋਂ ਸਾਡਾ ਛੁਟਕਾਰਾ ਹੋ ਜਾਏਗਾ। ਜੇ ਅਸੀਂ ਨਾਮ ਸਿਮਰਨ ਕਰਾਂਗੇ ਸਾਨੂੰ ਟੈਨਸ਼ਨ ਨਹੀਂ ਹੋਏਗੀ ਅਤੇ BP ਵੀ ਨਹੀਂ ਵਧੇਗਾ। ਇਸੇ ਤਰ੍ਹਾਂ ਜੇ ਅਸੀਂ ਆਪਣਾ ਹੋਰ ਜਿਹੜੇ ਅਸੂਲ ਸਾਨੂੰ ਰਹਿਤ ਮਰਿਆਦਾ 'ਚ ਦੱਸੇ ਗਏ ਨੇ, ਨਸ਼ੇ ਨਹੀਂ ਕਰਨੇ, ਤੰਬਾਕੂ ਦਾ ਸੇਵਨ ਨਹੀਂ ਕਰਨਾ, ਸਾਨੂੰ ਜਿੰਨਾ ਕੁਛ ਦੱਸਿਆ ਗਿਆ ਹੈ, ਜੇ ਅਸੀਂ ਬਲਾਈਂਡਲੀ ਵੀ ਜੇ ਅਸੀਂ ਉਹਨੂੰ ਸਾਇੰਟੀਫਿਕਲੀ ਨਾ ਵੀ ਅੰਡਰਸਟੈਂਡ ਕਰਦੇ ਹੋਈਏ, ਜਿਵੇਂ ਹੁਣ ਅਸੀਂ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ ਸ਼ੂਗਰ ਕਿਉਂ ਹੁੰਦਾ, BP ਕਿਉਂ ਹੁੰਦਾ, ਜੇ ਅਸੀਂ ਨਾ ਵੀ ਸਮਝੀਏ, ਬਲਾਈਂਡਲੀ ਫੋਲੋ ਕਰ ਲਈਏ ਕਿ ਸਾਡੇ ਗੁਰੂ ਜੀ ਨੇ ਜੋ ਦੱਸਿਆ ਅਸੀਂ ਕਰਨਾ ਹੈ, ਤਾਂ ਅਸੀਂ ਇਹਨਾਂ ਦੋਨਾਂ ਬਿਮਾਰੀਆਂ ਤੋਂ ਹਮੇਸ਼ਾ ਵਾਸਤੇ ਬਚ ਕੇ ਰਹਿ ਸਕਦੇ ਹਾਂ। ਰਹਿਤ ਮਰਿਆਦਾ, ਗੁਰਬਾਣੀ ਅਤੇ ਹੋਰ ਸਾਰੇ ਜਿਹੜਾ ਸਾਡਾ ਸਿੱਖ ਇਤਿਹਾਸ, ਸਿੱਖ ਰਵਾਇਤਾਂ, ਇਹ ਸਾਰੀਆਂ ਜਿਹੜੀਆਂ ਸਾਨੂੰ ਬਿਮਾਰੀਆਂ ਤੋਂ ਬਚਾਉਣ ਦੇ ਵਿੱਚ ਬਹੁਤ ਸਹਾਇਕ ਨੇ। ਅਤੇ ਇੱਕ ਚੀਜ਼ ਮੈਂ ਐਡ ਕਰਨਾ ਚਾਹਾਂਗੀ ਕਿ ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਕਿਸੇ ਨੂੰ BP ਵੀ ਹੁੰਦਾ, ਸ਼ੂਗਰ ਹੁੰਦਾ ਹੈ, ਪਰ ਪਤਾ ਨਹੀਂ ਹੁੰਦਾ, ਬਿਕੋਜ਼ ਦੇ ਆਰ ਸਾਇਲੈਂਟ ਕਿਲਰਸ। ਡਾਕਟਰ ਸਾਹਿਬ ਨੇ ਜਿਵੇਂ ਕਿਹਾ ਦੇ ਆਰ ਸਾਇਲੈਂਟ ਕਿਲਰਸ, ਕਈ ਵਾਰੀ ਬਿਮਾਰੀ ਦੇ ਕੋਈ ਲੱਛਣ ਹੁੰਦੇ ਹੀ ਨਹੀਂ ਅਤੇ ਅਚਾਨਕ ਹੀ ਕੋਈ ਐਸਾ ਸਿਮਟਮ ਆ ਜਾਂਦਾ ਹੈ ਜਿਹਦੇ ਨਾਲ ਸਾਡਾ ਮੌਤ ਦਾ ਖਤਰਾ ਸਾਡੇ ਸਿਰ 'ਤੇ ਮੰਡਰਾਉਂਦਾ ਹੈ। ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਹੁੰਦਾ ਕਿ ਐਮਰਜੈਂਸੀ ਪੈ ਜਾਂਦੀ ਹੈ। ਭਾਵ ਇਹ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਡਾਇਬਟੀਜ਼ ਵਾਲੇ ਪੇਸ਼ੈਂਟ ਨੂੰ ਐਮਰਜੈਂਸੀ ਕਿਹਨਾਂ ਕਿਹਨਾਂ ਹਾਲਾਤਾਂ ਦੇ ਵਿੱਚ ਸਾਹਮਣਾ ਕਰਨਾ ਪੈ ਸਕਦਾ ਹੈ। ਐਮਰਜੈਂਸੀ ਘੱਟ ਸ਼ੂਗਰ ਨਾਲ ਵੀ ਹੋ ਜਾਂਦੀ ਹੈ ਅਤੇ ਜੇ ਸ਼ੂਗਰ ਬਹੁਤ ਜ਼ਿਆਦਾ ਵੱਧ ਜਾਵੇ ਤਾਂ ਵੀ ਹੋ ਜਾਂਦੀ ਹੈ। ਇਸ ਲਈ ਕਿਹਾ ਜਾਂਦਾ ਕਿ ਸਹਿਜ ਵਿੱਚ ਰਹਿਣਾ ਜ਼ਰੂਰੀ ਹੈ, ਬੈਲੈਂਸ ਰਹਿਣਾ, ਨਾ ਹੀ ਤੁਸੀਂ ਬਹੁਤ ਘੱਟ ਸ਼ੂਗਰ ਖਾਣੀ ਹੈ, ਨਾ ਹੀ ਬਹੁਤ ਜ਼ਿਆਦਾ ਖਾਣੀ ਹੈ, ਲੋੜੀਂਦੀ ਮਾਤਰਾ ਦੇ ਵਿੱਚ ਸ਼ੂਗਰ ਦੀ ਸਰੀਰ ਨੂੰ ਲੋੜ ਹੈ, ਐਨਰਜੀ ਵਾਸਤੇ ਲੋੜ ਹੈ। ਜੇ ਅਸੀਂ ਬਿਲਕੁਲ ਹੀ ਸ਼ੂਗਰ ਘੱਟ ਸਾਡੀ ਹੋ ਜਾਏਗੀ ਤਾਂ ਉਸ ਵੇਲੇ ਜਦੋਂ ਹਾਈਪੋਗਲਾਈਸੀਮੀਆ ਜਿਸ ਨੂੰ ਅਸੀਂ ਕਹਿੰਦੇ ਹਾਂ ਤਾਂ ਕਈ ਵਾਰੀ ਅਚਾਨਕ ਮੌਤ ਵੀ ਹੋ ਜਾਂਦੀ। ਕਈ ਵਾਰੀ ਆਪਣਾ ਪੇਸ਼ੈਂਟਸ ਜੋ ਹੈ ਇਨਸੁਲਿਨ ਦਾ ਟੀਕਾ ਲਗਾ ਲੈਂਦੇ ਨੇ ਅਤੇ ਖਾਣਾ ਨਹੀਂ ਖਾਂਦੇ ਜਾਂ ਬਹੁਤ ਜ਼ਿਆਦਾ ਗੈਪ ਪਾ ਦਿੰਦੇ ਨੇ ਟੀਕੇ ਔਰ ਖਾਣੇ ਦੇ ਵਿੱਚ, ਅਤੇ ਆਪਾਂ ਬਹੁਤ ਵਾਰੀ ਇਹ ਦੇਖਿਆ ਕਿ ਉਹਨਾਂ ਦੀ ਸੁੱਤਿਆਂ ਹੋਇਆਂ ਵੀ ਕਈ ਵਾਰੀ ਮੌਤ ਹੋ ਜਾਂਦੀ ਹੈ ਕਿਉਂਕਿ ਉਹਨਾਂ ਦਾ ਸ਼ੂਗਰ ਲੈਵਲ ਬਹੁਤ ਘੱਟ ਜਾਂਦਾ ਅਤੇ ਬ੍ਰੇਨ ਤੱਕ ਵੀ ਨਹੀਂ ਜਾਂਦੀ, ਹਾਰਟ ਵੀ ਫਿਰ ਕੰਮ ਕਰਨਾ ਬੰਦ ਕਰ ਦਿੰਦਾ ਅਤੇ ਸਾਇਲੈਂਟਲੀ ਉਹ ਸੁੱਤਾ ਸੁੱਤਾ ਹੀ ਮਰ ਜਾਂਦਾ। ਬਹੁਤ ਵਾਰੀ ਆਪਾਂ ਦੇਖਿਆ ਹੈ ਕਿ ਜਦੋਂ ਕਹਿੰਦੇ ਨੇ ਕਿ ਸਵੇਰੇ ਜੀ ਸੁੱਤਾ ਤਾਂ ਠੀਕ ਸੀਗਾ, ਸਵੇਰੇ ਦੇਖਿਆ ਤਾਂ ਹੈ ਹੀ ਨਹੀਂ ਸੀ, ਹੋ ਸਕਦਾ ਹੈ ਕਿ ਉਹਦੀ ਸ਼ੂਗਰ ਘੱਟ ਗਈ ਹੋਵੇ। ਇਸੇ ਤਰ੍ਹਾਂ ਜਦੋਂ ਸ਼ੂਗਰ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤਾਂ ਬਾਡੀ ਦੇ ਵਿੱਚ ਕੀਟੋਨ ਬਾਡੀ ਬਣ ਜਾਂਦੀਆਂ ਨੇ ਜਿਹੜੀਆਂ ਕਿ ਬ੍ਰੇਨ ਨੂੰ ਡੈਮੇਜ ਕਰਦੀਆਂ ਨੇ ਅਤੇ ਪੇਸ਼ੈਂਟ ਦੀ ਡੈਥ ਵੀ ਹੋ ਸਕਦੀ ਹੈ। ਇਸ ਕਰਕੇ ਸਹਿਜ ਨਾਲ ਰਹਿਣਾ ਵੀ ਸਾਨੂੰ ਸਿੱਖਣਾ ਬਹੁਤ ਜ਼ਰੂਰੀ ਹੈ। ਗੁਰਬਾਣੀ ਨੇ ਸਾਨੂੰ ਸਭ ਕੁਛ ਸਿਖਾਇਆ ਹੈ, ਅਸੀਂ ਗੁਰਬਾਣੀ 'ਤੇ ਚੱਲੀਏ ਤਾਂ ਸਹਿਜ ਅਵਸਥਾ ਵਿੱਚ ਰਹਾਂਗੇ, ਸਹਿਜ ਨਾਲ ਖਾਵਾਂਗੇ, ਨਾ ਤਾਂ ਅਸੀਂ ਵਰਤ ਰੱਖਾਂਗੇ, ਨੋ ਫੀਸਟ ਨੋ ਫਾਸਟ, ਨਾ ਤਾਂ ਅਸੀਂ ਪਾਰਟੀਆਂ 'ਤੇ ਬਹੁਤਾ ਜਾਵਾਂਗੇ, ਨਾ ਹੀ ਅਸੀਂ ਫਾਸਟ ਰੱਖਾਂਗੇ, ਅਤੇ ਫਿਰ ਸਾਨੂੰ ਕਦੇ ਵੀ ਸ਼ੂਗਰ ਦੀ ਬਿਮਾਰੀ ਤੋਂ ਮਤਲਬ ਤਕਲੀਫ ਨਹੀਂ ਹੋਏਗੀ। ਬਿਮਾਰੀ ਤਾਂ ਜ਼ਰੂਰ ਆਉਂਦੀ ਹੀ ਹੈ, ਜੇ ਆਉਣੀ ਹੈ ਤਾਂ ਆਉਣੀ ਹੈ, ਜੈਨੇਟਿਕ ਸਸੈਪਟੀਬਿਲਟੀ ਹੈ ਤਾਂ ਆਉਣੀ ਹੈ, ਏਜ ਦੇ ਨਾਲ ਆਉਣੀ ਹੈ, ਪਰ ਇਸਨੂੰ ਅਸੀਂ ਕਾਬੂ ਦੇ ਵਿੱਚ ਬੜੀ ਆਸਾਨੀ ਦੇ ਨਾਲ ਰੱਖ ਸਕਦੇ ਹਾਂ। ਇੱਕ ਹੋਰ ਜਿਹੜਾ ਪੁਆਇੰਟ ਮੈਂ ਸਟ੍ਰੈਸ ਕਰਨਾ ਚਾਹੁੰਦੀ ਹਾਂ ਕਿ ਅੱਜ ਕੱਲ੍ਹ ਜੋ ਬੱਚੇ ਨੇ TV ਅੱਗੇ ਬੈਠੇ ਰਹਿੰਦੇ ਨੇ ਅਤੇ ਆਪਣੇ ਖਾਈ ਗਏ TV ਅੱਗੇ ਬੈਠੇ ਦੇ ਅਤੇ ਕਲਾਸਾਂ ਵੀ ਅੱਜ ਕੱਲ੍ਹ ਔਨਲਾਈਨ ਲੱਗਦੀਆਂ ਨੇ, ਉਹਦੇ ਨਾਲ ਚਾਈਲਡਹੁੱਡ ਓਬੈਸਟੀ ਦਾ ਇੰਸੀਡੈਂਸ ਬਹੁਤ ਜ਼ਿਆਦਾ ਵੱਧ ਗਿਆ ਅਤੇ ਇਸ ਵਾਸਤੇ ਸਾਨੂੰ ਬੱਚਿਆਂ ਵੱਲ ਖਾਸ ਧਿਆਨ ਦੀ ਲੋੜ ਹੈ ਕਿ ਇਹ ਤਾਂ ਹੁਣ ਸਾਨੂੰ ਕਰਨਾ ਹੀ ਪੈਣਾ ਔਨਲਾਈਨ ਕਲਾਸਿਸ ਦਾ, ਅਤੇ ਉਹਨਾਂ ਦੀ ਫਿਜ਼ੀਕਲ ਐਕਸਰਸਾਈਜ਼ ਦਾ ਜਿਹੜਾ ਧਿਆਨ ਪੇਰੈਂਟਸ ਨੂੰ ਰੱਖਣਾ ਬਹੁਤ ਜ਼ਰੂਰੀ ਹੈ। ਅਤੇ ਇੱਕ ਹੋਰ ਜੋ ਮੈਂ ਗੱਲ ਕਹਿਣਾ ਚਾਹੁੰਦੀ ਹਾਂ ਕਿ ਬੱਚੀਆਂ ਯੰਗਸਟਰਸ ਟੀਨੇਜਰਸ ਉਹਨਾਂ ਨੂੰ ਵੀ ਮੋਟਾਪਾ ਨਹੀਂ ਹੋਣਾ ਚਾਹੀਦਾ। ਜੇ ਮੋਟਾਪਾ ਹੋਏਗਾ ਤਾਂ ਲੇਟਰ ਏਜ ਵਿੱਚ ਜਾ ਕੇ ਤਾਂ ਸ਼ੂਗਰ ਦੀ ਬਿਮਾਰੀ ਹੋਣ ਦਾ ਖਤਰਾ ਹੈ ਹੀ ਹੈ, ਉਸ ਦੇ ਨਾਲ ਟੀਨ ਏਜ ਦੇ ਵਿੱਚ ਉਹਨਾਂ ਨੂੰ PCOD ਦੀ ਬਿਮਾਰੀ, ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼ ਹੋ ਜਾਂਦੀ ਹੈ, ਜਿਹੜੀ ਕਿ ਮੈਟਾਬੋਲਿਕ ਸਿੰਡਰੋਮ ਜਿਸਨੂੰ ਕਿਹਾ ਜਾਂਦਾ ਹੈ। ਇਸ ਵਿੱਚ ਸਾਰੀ ਮੈਟਾਬੋਲਿਜ਼ਮ ਡਿਸਟਰਬ ਹੋ ਜਾਂਦੀ ਹੈ, PCOD ਇਟਸੈਲਫ ਕੈਨ ਲੀਡ ਟੂ ਡਾਇਬਟੀਜ਼। ਇਸ ਕਰਕੇ ਸਾਨੂੰ ਬੱਚੀਆਂ ਨੂੰ ਵੀ ਮੋਟਾਪੇ ਤੋਂ ਬਚਾਉਣ ਦੀ ਲੋੜ ਹੈ। ਮੋਟਾਪਾ ਇਜ਼ ਦਾ ਮੇਨ ਕੋਜ਼ ਫੋਰ PCOD। ਲਾਈਫ ਸਟਾਈਲ ਅਤੇ ਸਾਡੀ ਡਾਇਟ ਮੈਨੇਜਮੈਂਟ ਜਿਹੜੀ ਹੈ ਉਹ ਬੱਚੀਆਂ ਦੇ ਵਿੱਚ ਸ਼ੁਰੂ ਤੋਂ ਸਾਨੂੰ ਧਿਆਨ ਰੱਖਣਾ ਚਾਹੀਦਾ ਕਿ ਅੱਜ ਕੱਲ੍ਹ ਜਿਸ ਤਰ੍ਹਾਂ ਕਿ ਉਹ ਚੋਕਲੇਟਸ ਵਗੈਰਾ ਬਹੁਤ ਖਾਂਦੇ ਆ, ਮਿੱਠੀਆਂ ਚੀਜ਼ਾਂ ਖਾਂਦੇ ਆ, ਫਾਸਟ ਫੂਡ, ਪੀਜ਼ਾ, ਇਹਨਾਂ ਸਾਰੀਆਂ ਚੀਜ਼ਾਂ ਦਾ ਪਰਹੇਜ਼ ਕਰਨਾ ਸਾਨੂੰ ਬੱਚਿਆਂ ਨੂੰ ਸਿਖਾਉਣਾ ਬਹੁਤ ਜ਼ਰੂਰੀ ਹੈ। ਜੇ ਅਸੀਂ ਬੱਚਿਆਂ ਨੂੰ ਪਕੜਾਂਗੇ, ਛੋਟੇ ਬੱਚਿਆਂ ਨੂੰ ਅਤੇ ਟੀਨੇਜਰ ਬੱਚਿਆਂ ਨੂੰ, ਤਾਂ ਇਹਨਾਂ ਬਿਮਾਰੀਆਂ ਦਾ ਇੰਸੀਡੈਂਸ ਲੇਟਰ ਏਜ ਵਿੱਚ ਜਾ ਕੇ ਬਹੁਤ ਘੱਟ ਜਾਏਗਾ। ਇੱਕ ਜਿਹੜੀ ਹੁੰਦੀ ਹੈ ਏਜ, ਐਲਡਰਲੀ ਏਜ, ਉਹਦੇ ਵਿੱਚ ਵੀ ਜਾ ਕੇ ਬੰਦਾ
ਐਕਸੀਡੈਂਟ ਵੀ ਹੋ ਜਾਂਦਾ ਹੈ ਕਿਉਂਕਿ ਸਰੀਰ ਦੇ ਵਿੱਚ ਕਦੇ ਕਿਤੇ ਦਰਦ ਜਾਂ ਕੁਛ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਬੁਢਾਪੇ ਵਿੱਚ ਆਉਂਦੀਆਂ ਨੇ ਅਤੇ ਅਸੀਂ ਐਕਸੀਡੈਂਟ ਵੀ ਹੋ ਜਾਂਦੇ ਹਾਂ, ਲੇਕਿਨ ਖਾਣਾ ਆਪਣਾ ਪੂਰਾ ਰੱਖਦੇ ਹਾਂ ਅਤੇ ਉਹਦੇ ਨਾਲ ਵੀ ਸਾਨੂੰ ਫਿਰ ਮੋਟਾਪਾ ਹੋਣ ਦਾ ਰਿਸਕ ਹੈ। ਮੋਟਾਪਾ ਨਾ ਵੀ ਹੋਏ ਤਾਂ ਕੋਲੈਸਟਰੋਲ ਵੱਧ ਜਾਂਦਾ, ਕਈ ਵਾਰੀ ਵੇਟ ਨੋਰਮਲ ਵੀ ਹੁੰਦਾ ਅਤੇ ਸਾਡੀ ਡਾਇਟ ਬੈਲੈਂਸ ਜਿਹੜੀ ਨਹੀਂ ਰਹਿੰਦੀ ਮੋਟਾਪੇ ਵਿੱਚ ਜਾ ਕੇ, ਜਦੋਂ ਅਸੀਂ ਥੋੜ੍ਹੇ ਜਿਹੇ ਵੀ ਅਵੇਸ ਲਿਆਉਂਦੇ ਹਾਂ ਤਾਂ ਬਿਮਾਰੀਆਂ ਸਾਨੂੰ ਜਲਦੀ ਲੱਗਦੀਆਂ ਨੇ। ਅਤੇ ਮੈਂ ਇੰਨੀ ਹੀ ਬੇਨਤੀ ਕਰਨੀ ਚਾਹੁੰਦੀ ਹਾਂ ਕਿ ਆਪਾਂ ਨੂੰ ਗੁਰਬਾਣੀ ਦੇ ਅਸੂਲਾਂ ਨੂੰ ਚੰਗੀ ਤਰ੍ਹਾਂ ਦ੍ਰਿੜ ਕਰਨਾ ਚਾਹੀਦਾ, ਡਾਇਟ ਦੇ ਬਾਰੇ ਵੀ ਅਤੇ ਲਾਈਫ ਸਟਾਈਲ ਬਾਰੇ ਵੀ। ਜੇ ਅਸੀਂ ਅਜਿਹਾ ਕਰਾਂਗੇ ਤਾਂ ਅਸੀਂ ਇਹਨਾਂ ਬਿਮਾਰੀਆਂ ਤੋਂ ਸਹਿਜ ਹੀ ਛੁਟਕਾਰਾ ਤਾਂ ਨਹੀਂ ਪਾਵਾਂਗੇ, ਪਰ ਇਹਨਾਂ ਨੂੰ ਅਸੀਂ ਕੰਟਰੋਲ 'ਚ ਰੱਖ ਸਕਾਂਗੇ। ਅਤੇ ਸਾਰੀ ਉਮਰ ਮੈਂ ਦੇਖਿਆ ਬੜੇ ਬੜੇ ਲੋਕ ਐਸੇ ਹੈਗੇ ਨੇ ਜਿਨ੍ਹਾਂ ਨੂੰ ਭਾਵੇਂ ਆ ਬਿਮਾਰੀ ਹੁੰਦੀ ਸੀ ਪਰ ਗੁਰਬਾਣੀ ਦੇ ਅਸੂਲਾਂ, ਡਾਇਟ ਅਤੇ ਮੈਨੇਜ, ਆਪਣਾ ਲਾਈਫ ਸਟਾਈਲ ਠੀਕ ਰੱਖ ਕੇ ਸਾਰੀ ਜ਼ਿੰਦਗੀ ਉਹਨਾਂ ਨੇ ਕੰਪਲੀਕੇਸ਼ਨ ਫ੍ਰੀ ਕੱਟੀ ਹੁੰਦੀ ਹੈ ਅਤੇ ਉਹਨਾਂ ਨੂੰ ਇਹਨਾਂ ਬਿਮਾਰੀਆਂ ਨੇ ਕਦੇ ਵੀ ਕੁਛ ਵੀ ਤਕਲੀਫ ਨਹੀਂ ਪਹੁੰਚਾਈ ਹੁੰਦੀ। ਅਤੇ ਸਾਨੂੰ ਉਹਨਾਂ ਦੀਆਂ ਐਗਜ਼ਾਮਪਲਸ ਦੇਖਣੀਆਂ ਚਾਹੀਦੀਆਂ ਨੇ ਅਤੇ ਸਾਨੂੰ ਵੀ ਇੰਸਪੀਰੇਸ਼ਨ ਲੈ ਕੇ ਸਾਨੂੰ ਗੁਰਬਾਣੀ ਦੇ ਅਸੂਲਾਂ ਦੇ ਮੁਤਾਬਕ ਜ਼ਿੰਦਗੀ ਨੂੰ ਬਿਤਾਉਣਾ ਚਾਹੀਦਾ ਅਤੇ ਸਾਨੂੰ ਇਹਨਾਂ ਬਿਮਾਰੀਆਂ ਤੋਂ ਛੁਟਕਾਰਾ ਮਿਲ ਹੀ ਜਾਵੇਗਾ। ਇੰਨਾ ਹੀ ਕਹਿੰਦਿਆਂ ਹੋਇਆ ਮੈਂ ਆਪਦਾ ਥੈਂਕਸ ਕਰਦੀ ਹਾਂ ਅਤੇ ਡਾਕਟਰ ਦਮਨਜੀਤ ਕੌਰ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਬਹੁਤ ਅੱਛੀ ਤਰ੍ਹਾਂ ਦੇ ਨਾਲ ਸਾਰੇ ਐਸਪੈਕਟਸ ਕਵਰ ਕੀਤੇ ਨੇ, ਕਾਰਨ ਵੀ ਦੱਸੇ ਹੈ, ਟ੍ਰੀਟਮੈਂਟ ਵੀ ਦੱਸੀ ਹੈਗੀ ਹੈ, ਟਾਈਪਸ ਵੀ ਦੱਸੀਆਂ, ਕੁਛ ਇੱਕ ਚੀਜ਼ਾਂ ਜਿਹੜੀਆਂ ਨੇ ਸਾਨੂੰ ਆਮ ਲੋਕਾਂ ਨੂੰ ਨਹੀਂ ਵੀ ਪਤਾ ਹੁੰਦੀਆਂ ਉਹ ਵੀ ਦੱਸੀਆਂ ਨੇ, GDM ਦੇ ਬਾਰੇ ਦੱਸਿਆ। ਇੱਕ ਮੈਂ ਇੱਥੇ ਚੀਜ਼ ਐਡ ਕਰਨਾ ਚਾਹਾਂਗੀ ਕਿ ਕਈ ਵਾਰੀ ਆਪਾਂ ਸੁਣਦੇ ਹਾਂ ਕਿ ਬੱਚਾ ਜਨਮ ਲਿਆ ਪਰ ਉਸਨੇ ਸਾਹ ਲਿਆ ਹੀ ਨਹੀਂ, ਇਹਦਾ ਕਾਰਨ ਵੀ ਸ਼ੂਗਰ ਹੁੰਦਾ। ਮਦਰ ਨੂੰ ਜਦੋਂ ਡਾਇਬਟੀਜ਼ ਹੋ ਜਾਂਦੀ ਹੈ ਤਾਂ ਬੱਚੇ ਦੇ ਲੰਗਸ ਵੀਕ ਰਹਿ ਜਾਂਦੇ ਨੇ, ਡਿਲੀਵਰੀ ਵੀ ਨੋਰਮਲ ਹੋ ਜਾਂਦੀ ਹੈ, ਬੱਚਾ ਦੇਖਣ 'ਚ ਵੀ ਠੀਕ ਹੁੰਦਾ ਪਰ ਬਾਹਰ ਆ ਕੇ ਉਹ ਸਾਹ ਹੀ ਨਹੀਂ ਲੈਂਦਾ। ਇਹ ਮਤਲਬ ਇਹੋ ਜਿਹੀਆਂ ਚੀਜ਼ ਬਿਮਾਰੀਆਂ ਨੇ ਜਿਹੜੀਆਂ ਕਿ ਸਾਇਲੈਂਟ ਕਿਲਰਸ ਨੇ, ਮਾਂ ਦੇ ਨਾਲ ਬੱਚੇ ਨੂੰ ਵੀ ਉਹ ਜਨਮ ਤੋਂ ਪਹਿਲਾਂ ਹੀ ਖਤਮ ਕਰ ਸਕਦੀਆਂ ਹਨ। ਇਸ ਲਈ ਇਹਨਾਂ ਬਿਮਾਰੀਆਂ ਤੋਂ ਡਰਨਾ ਨਹੀਂ, ਇਹ ਨਹੀਂ ਕਿ ਇਹ ਬਹੁਤ ਹੀ ਭੰਕਰ ਬਿਮਾਰੀਆਂ ਨੇ, ਜੇ ਅਸੀਂ ਇਹਨਾਂ ਨੂੰ ਆਪਣੇ ਕਾਬੂ 'ਚ ਰੱਖੀਏ ਤਾਂ ਅਸੀਂ ਬਿਲਕੁਲ ਨੋਰਮਲ ਰਹਿ ਸਕਦੇ ਹਾਂ, ਸਾਨੂੰ ਡਰਨ ਦੀ ਲੋੜ ਨਹੀਂ। ਅਤੇ ਇੱਕ ਪੁਆਇੰਟ ਮੈਂ ਹੋਰ ਐਡ ਕਰਨਾ ਚਾਹੁੰਦੀ ਹਾਂ ਕਿ ਬਹੁਤ TV 'ਤੇ ਐਡਸ ਆਉਂਦੀਆਂ ਨੇ, ਇਹ ਦਵਾਈ ਖਾਓ, ਉਹ ਖਾਓ, ਦੇਸੀ ਦਵਾਈਆਂ ਖਾਓ। ਕਦੇ ਵੀ ਆਪਣੇ ਡਾਕਟਰ ਦੀ ਸਲਾਹ ਤੋਂ ਬਿਨਾਂ ਆਪਣੀਆਂ ਦਵਾਈਆਂ ਨਾ ਛੱਡੋ ਅਤੇ ਨਾ ਹੀ ਦੇਸੀ ਦਵਾਈਆਂ ਦੇ ਚੱਕਰ ਵਿੱਚ TV ਦੀ ਐਡ ਤੋਂ ਤੁਸੀਂ ਪ੍ਰਭਾਵਿਤ ਹੋ ਕੇ ਪਵੋ। ਜੇ ਐਸਾ ਕਰੋਗੇ ਤਾਂ ਅਚਾਨਕ ਹੀ ਤੁਹਾਡੀ ਸ਼ੂਗਰ ਲੈਵਲ ਬਹੁਤ ਵੱਧ ਜਾਏਗੀ ਅਤੇ ਤੁਹਾਨੂੰ ਕਿਸੇ ਨਾ ਕਿਸੇ ਕੰਪਲੀਕੇਸ਼ਨ ਵਿੱਚ ਲੈਂਡ ਅਪ ਕਰਨਾ ਪਏਗਾ। ਜੇ ਤੁਸੀਂ ਕੁਛ ਅਜਿਹਾ ਕਰਨਾ ਵੀ ਚਾਹੁੰਦੇ ਹੋ ਤਾਂ ਆਪਣੀ ਡਾਕਟਰ ਦੀ ਸਲਾਹ ਤੋਂ ਬਿਨਾਂ ਕਦੇ ਨਾ ਕਰੋ, ਇਹ ਬਹੁਤ ਹੀ ਜ਼ਰੂਰੀ ਹੈ ਕਿਉਂਕਿ TV ਉੱਤੇ ਜਿਹੜੀਆਂ ਐਡਸ ਆਉਂਦੀਆਂ ਨੇ ਉਹਨਾਂ ਉੱਤੇ ਕੋਈ ਚੈੱਕ ਨਹੀਂ ਹੁੰਦਾ, ਜਿਹੜਾ ਪੈਸਾ ਦਿੰਦਾ ਉਹਦੀ ਐਡ ਉਹ ਦੇ ਦਿੰਦੇ ਨੇ, ਕੋਈ ਉਹ ਕਾਊਂਟਰ ਚੈੱਕ ਨਹੀਂ ਡਾਕਟਰਸ ਕੋਲੋਂ ਕਰਵਾਉਂਦੇ ਕਿ ਇਹ ਠੀਕ ਵੀ ਹੈ ਕਿ ਨਹੀਂ ਹੈਲਥ ਪੁਆਇੰਟ ਆਫ ਵਿਊ ਤੋਂ। ਇਸ ਲਈ ਬੀ ਕੇਅਰਫੁਲ, ਇਹ ਐਡਸ ਦੇ ਉੱਤੇ ਤੁਸੀਂ ਨਹੀਂ ਜਾਣਾ, ਡਾਕਟਰ ਦੀ ਸਲਾਹ ਦੇ ਬਿਨਾਂ ਤੁਸੀਂ ਕੋਈ ਵੀ ਦਵਾਈ ਨਹੀਂ ਲੈਣੀ ਅਤੇ ਨਾ ਹੀ ਕੋਈ ਆਪਣਾ ਲਾਈਫ ਸਟਾਈਲ ਉਸ ਹਿਸਾਬ ਨਾਲ ਬਣਾਉਣਾ ਹੈ। ਇੰਨਾ ਕਹਿੰਦਿਆਂ ਹੀ ਮੈਂ ਆਪ ਜੀ ਕੋਲੋਂ ਖਿਮਾ ਚਾਹੁੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.